ਦਾ ਫਿਲਮਸ ਦੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਮੈਂ ਹਰ ਵਾਰੀ ਤੁਹਾਡੇ ਲਈ ਇੱਕ ਬੰਦਾ, ਦੋ ਬੰਦੇ, ਕੋਈ ਨਾ ਕੋਈ ਕਿਰਦਾਰ ਲੈ ਕੇ ਆਉਂਦੀ ਹਾਂ, ਕੋਈ ਨਾ ਕੋਈ ਐਕਟਰ ਲੈ ਕੇ ਆਉਂਦੀ ਹਾਂ। ਇਸ ਵਾਰ ਮੈਂ ਪੂਰੀ ਦੀ ਪੂਰੀ ਟੀਮ ਲੈ ਆਈ ਹਾਂ। ਮੈਨੂੰ ਖੁਦ ਨਹੀਂ ਸਮਝ ਲੱਗ ਰਹੀ ਕਿ ਟੀਮ 'ਚ ਮੈਂ ਕਿੱਦਾਂ ਬੰਦੇ ਗਿਣਾ, ਮੈਨੂੰ ਪਤਾ ਲੱਗੇ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਵਾਰੀ ਤੁਸੀਂ ਆਪਣਾ ਡਾਇਲੋਗ ਬੋਲੋ, ਤੁਸੀਂ ਇੰਨੀ ਦੇਰ ਦਾ ਬੋਲ ਰਹੇ ਹੋ, ਅਸੀਂ ਸੁਣ ਰਹੇ ਹਾਂ, ਇਕੱਠੇ ਬੋਲੋ। ਖਿੱਦੋ ਖੁੰਡੀ ਇਹ ਸੁਣ ਕੇ ਬਹੁਤ ਜਜ਼ਬੇ ਭਰਾ ਮੂਵਮੈਂਟ ਲੱਗ ਰਿਹਾ। ਪਹਿਲੇ ਆਪਾਂ ਇਹਨਾਂ ਦੇ ਡਾਇਰੈਕਟਰ ਨਾਲ ਗੱਲ ਕਰਾਂਗੇ। ਬਹੁਤ ਬਹੁਤ ਮੁਬਾਰਕਾਂ, ਇਹ ਫਿਲਮ ਲੋਕਾਂ ਨੂੰ ਬਹੁਤ ਪਸੰਦ ਆ ਰਹੀ ਹੈ। ਥੈਂਕ ਯੂ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਾਰਿਆਂ ਦਾ ਧੰਨਵਾਦ ਬਹੁਤ। ਯੈਸ, ਆਡੀਅੰਸ ਨੇ ਇੰਨਾ ਪਿਆਰ ਦਿੱਤਾ ਹੈ, ਅਭੀ ਤੋਂ ਹਜੇ ਸ਼ੁਰੂ ਹੋਇਆ ਹੈ ਮਾਮਲਾ। ਆਈ ਹੋਪ ਕਿ ਸਾਰੀ ਆਡੀਅੰਸ ਆਏ, 3-4 ਵਾਰ ਆਏ ਦੁਬਾਰਾ ਦੇਖਣ ਨੂੰ, ਬਿਕੋਜ਼ ਸਪੋਰਟਸ ਫਿਲਮ ਹੈ ਪੰਜਾਬ ਕੇ ਲਈ, ਸਾਡੇ ਪੰਜਾਬ ਲਈ ਬਹੁਤ ਗਰਵ ਦੀ, ਯੂ ਨੋ, ਗਰਵ ਦੀ, ਮਾਣ ਦੀ ਗੱਲ ਹੈ ਕਿ ਪਹਿਲੀ ਸਪੋਰਟਸ ਫਿਲਮ ਹੈਗੀ। ਔਰ ਆਡੀਅੰਸ ਨੇ ਬਹੁਤ ਪਿਆਰ ਦੇਣਾ ਸ਼ੁਰੂ ਕੀਤਾ ਹੈ, ਹਮ ਸਾਰੇ ਉਸਕੇ ਲਈ ਬਹੁਤ ਗ੍ਰੇਟਫੁਲ ਹੈ। ਐਜ਼ ਅ ਡਾਇਰੈਕਟਰ ਜੇ ਗੱਲ ਕਰੀਏ ਤਾਂ ਟੀਮ ਨੂੰ ਸੰਭਾਲਣਾ ਬੜਾ ਔਖਾ ਹੁੰਦਾ ਹੈ, ਇਹਨਾਂ ਨੇ ਤੁਹਾਨੂੰ ਕਿੰਨਾ ਕੁ ਪਰੇਸ਼ਾਨ ਕੀਤਾ? ਨਹੀਂ, ਮੈਂ ਜ਼ਿਆਦਾ ਪਰੇਸ਼ਾਨ ਕੀਤਾ ਜੀ, ਇਹਨਾਂ ਨੇ ਕੁਝ ਵੀ ਪਰੇਸ਼ਾਨ ਨਹੀਂ ਕੀਤਾ। ਇੱਧਰ ਇੱਧਰ ਪੁੱਛ ਲਓ, ਦੱਸੀ ਤਾਂ ਨਹੀਂ ਸਰ, ਉਹ ਬੰਦਾ ਖੇਡ ਰਿਹਾ, ਉਹਨੇ ਗੋਲ ਕੀਤਾ, ਨਹੀਂ ਨਹੀਂ ਬਾਹਰ ਬਿਠਾ ਦਿਓ ਉਹਨੂੰ। ਮਤਲਬ ਇਹਨਾਂ ਨੇ ਤੁਹਾਨੂੰ ਬਿਲਕੁਲ ਪਰੇਸ਼ਾਨ, ਇਹਨਾਂ ਦੀ ਜੋ ਐਨਰਜੀ ਸੀ ਨਾ ਜੀ, ਉਹ ਇਹ ਟੀਮ ਨੂੰ ਲੈ ਕੇ ਚੱਲੀ ਹੈ। ਇੰਨਾ ਐਨਰਜੈਟਿਕ, ਮਤਲਬ ਕਿ ਇਨਸਾਨ ਅਸੀਂ ਨਹੀਂ ਦੇਖਿਆ ਕਿ ਹੋਸਪਿਟਲਾਈਜ਼ ਹੋਣ ਤੋਂ ਬਾਅਦ ਦੂਸਰੇ ਦਿਨ ਫਿਰ ਸਵੇਰੇ ਆ ਗਏ ਨੇ। ਅਸੀਂ ਸੋਚਦੇ ਸ਼ਾਇਦ ਰੈਸਟ ਕਰਨਗੇ, ਇਹਨਾਂ ਦੀ ਐਨਰਜੀ ਕਰਕੇ ਸਾਰੇ ਖਿਡਾਰੀ, ਜਿੱਦਾਂ ਹੁਣ ਸਾਡੀ ਏਜ ਜ਼ਿਆਦਾ ਸੀ, ਇਹ ਯੰਗਸਟਰ ਸੀ, ਇਹਨਾਂ ਨੇ ਇਹਨੂੰ ਰੀਓਰਗੇਨਾਈਜ਼ ਕਰਕੇ ਟੀਮ ਨੂੰ ਫਿਰ ਖਿਡਾਇਆ ਆ। ਔਰ ਅਸੀਂ ਤਾਂ ਕਹਾਂਗੇ ਕਿ ਇਹਨਾਂ ਦਾ ਸਭ ਤੋਂ ਵੱਡਾ ਸੀਗਾ ਇੱਕ ਜੋਸ਼ੀ ਟੀਮ ਵਰਕ, ਇਹਨਾਂ ਨੇ ਸਾਰਾ ਬਣਾਇਆ। ਇਹਨਾਂ ਦੇ ਇੱਕ ਡਾਇਲੋਗ ਜਿਹੜਾ ਨਾ, ਉਸ ਗਰਮੀ ਦੇ ਵਿੱਚ, ਇੰਨੀ ਗਰਮੀ ਸੀ, ਹਮੇਸ਼ਾ ਇੱਕ ਡਾਇਲੋਗ ਤਾਂ ਹੈਗਾ ਹੀ ਹੈਗਾ ਸੀ, ਨਾ ਚਾਹੇ ਕਿਸੇ ਦਾ ਯਾਦ ਰਹੇ ਚਾਹੇ ਨਾ ਰਹੇ, ਕਿਉਂਕਿ ਕੰਮ ਬੋਲਦਾ, ਇਹਨਾਂ ਦਾ ਆਪਦਾ ਕੰਮ ਬੋਲਦਾ, ਬਾਕੀਆਂ ਦਾ ਕੰਮ ਤਾਂ ਬੋਲਣਾ ਹੀ ਬੋਲਣਾ ਸੀ। ਆਹ ਡਾਇਲੋਗ ਇਹਨਾਂ ਦਾ ਪੱਕਾ ਸੀ, ਅੰਬਰੇਲਾ ਕੋਈ ਨਹੀਂ ਲੈ ਕੇ ਆਏਗਾ, ਉਦੋਂ ਬਾਅਦ ਤੁਸੀਂ ਆਪ ਲਾ ਲਿਆ, ਵੇਖ ਕੀ ਬੋਲੇ ਹੋਣਗੇ ਨਾ, ਅਰੇ ਗਿੱਲੀ ਐਸੇ ਬਸ ਬੇਸਬਾਲ ਭਾਗਾ ਕਿਆ ਕਰ ਰਹਾ ਮੈਂ ਯਾ ਕਰ ਤੂੰ ਆ ਇੱਥੇ ਬਸ। ਹੁਣ ਤੋਂ ਬਾਅਦ ਪਤਾ ਪੰਜਾਬੀ ਕੀ ਬੋਲਦੇ, ਇਹ ਪੂਰੇ ਪੰਜਾਬੀ ਬਣੇ ਹੋਏ ਸੀ, ਠੀਕ ਹੈ। ਅਤੇ ਬਾਅਦ 'ਚ ਕਹਿੰਦੇ ਸੀ ਯਾਰ ਮੈਂ ਨਾ ਬੋਲ ਦੇਤਾ ਹੂੰ, ਇਹ ਹਮ ਸਭੀ ਕੀ ਭਲਾਈ ਕੇ ਲੀਏ, ਆਪ ਲੋਗੋ ਮੇਂ ਨਾ ਬਹੁਤ ਟੈਲੈਂਟ ਆ, ਅੰਦਰ ਬਹੁਤ ਚੀਜ਼ ਆ, ਅੱਜ ਦੇਖ ਰਹੀ ਆ ਸਾਰੇ, ਔਰ ਭਲਾਈ ਹਰ ਇੱਕ ਐਕਟਰ ਦੇ ਚਿਹਰੇ ਤੇ ਨਜ਼ਰ ਆ ਰਹੀ ਹੈ ਨਾ, ਤੁਹਾਨੂੰ ਆ ਰਹੀ ਨਾ, ਬਸ ਫਿਰ ਇਹੀ ਖਿੱਦੋ ਖੁੰਡੀ ਹੈ। ਸਿਨੇਮਾ ਇਜ਼ ਇਕਲ ਟੂ ਖਿੱਦੋ ਖੁੰਡੀ, ਕਿਉਂਕਿ ਫਿਲਮਾਂ ਤੁਸੀਂ ਦੇਖਦੇ ਹੋ, ਮਾਰ ਦਿਆਂਗੇ, ਕੱਟ ਦਿਆਂਗੇ, ਵੱਢ ਦਿਆਂਗੇ, ਪੰਜਾਬੀ ਇਜ਼ ਇਕਲ ਟੂ ਜੱਟ ਦੀ ਗੱਲ ਹੁੰਦੀ ਹੈ ਨਾ, ਉਹ ਜੱਟ ਕੌਣ ਨੇ, ਅੱਜ ਖਿਡਾਰੀ ਜੱਟ ਬਣੇ ਹੋਏ ਨੇ, ਉਹ ਜੱਟਵਾਦ ਜਿਹੜਾ ਜਜ਼ਬਾ ਜਿਹੜਾ ਉਹ ਜੱਟ ਹੈ, ਜਿਹੜਾ ਸਬਰ ਹੈ ਉਹ ਜੱਟ ਹੈ, ਜਿਹੜਾ ਖਿੱਦੋ ਖੁੰਡੀ ਆਉਣ ਤੱਕ ਇੰਤਜ਼ਾਰ ਕੀਤਾ, ਜਿਹੜੀ ਸਹਿਜਤਾ ਜਿਹੜੀ ਮੂਵੀ 'ਚ ਨਜ਼ਰ ਆਈ ਸੀ ਉਹ ਜੱਟ ਹੈ, ਇਜ਼ ਖਿੱਦੋ ਖੁੰਡੀ ਇਜ਼ ਇਕਲ ਟੂ ਜੱਟ ਹੈ। ਖਿੱਦੋ ਖੁੰਡੀ ਕੀ ਹੈ? ਸਿਨੇਮਾ, ਜੇ ਪੰਜਾਬੀ ਸਿਨੇਮਾ ਜੱਟ ਹੈ ਨਾ, ਤਾਂ ਖਿੱਦੋ ਖੁੰਡੀ ਜੱਟ ਹੈ। ਇਹ ਗੱਲ ਮੈਂ ਰਾਤ ਨੂੰ ਇਹਨੂੰ ਲਿਖ ਕੇ ਦਿੱਤੀ ਸੀ, ਯਾਦ ਕਰ ਗਿਆ। ਜਿੰਨਾ ਕਲੀਨਿਕਲੀ ਸਪੋਰਟਸ ਨੂੰ ਇਹਨਾਂ ਨੇ ਲਿਆਂਦਾ ਨਾ, ਇੰਨਾ ਕਲੀਨਿਕਲੀ ਜੋ ਚੀਜ਼ਾਂ ਬਿਲਕੁਲ ਆਮ ਖੇਡ ਵਿੱਚ ਹੁੰਦੀਆਂ ਨੇ, ਅਕਸਰ ਸੱਟਾਂ ਵੀ ਲੱਗਦੀਆਂ ਨੇ, ਪਲੇਅਰ ਡਿੱਗਦਾ ਆ, ਫਿਰ ਉਹ ਮੋਟੀਵੇਟ ਕਿੱਦਾਂ ਕਰਦਾ, ਕੋਚ ਉਹਨੂੰ ਕਿਵੇਂ ਇੰਸਪਾਇਰ ਕਰਦਾ, ਉਹ ਚੀਜ਼ ਨੂੰ ਮੁੜ ਰੱਖਿਆ। ਜਿਹੜੀਆਂ ਕਿ ਆਮ ਪਿਕਚਰਾਂ 'ਚ ਉਹ ਬਿਲਕੁਲ ਸੁਪਰਫੀਸ਼ੀਅਲ ਜੀ ਚੀਜ਼ ਹੁੰਦੀ ਹੈ, ਇੱਥੇ ਬਿਲਕੁਲ ਡੈਪਥ 'ਤੇ ਜਾ ਕੇ ਦਿਖਾਈ ਗਈ। ਬੋਲੀਵੁੱਡ ਦੇ ਵਿੱਚ ਸਾਡੀ ਟੀਮ 'ਚ ਇੱਕ ਔਰ ਬਹੁਤ ਬਬਲੀ ਜੀ, ਹਾਂਜੀ ਬਿਲਕੁਲ ਹੈਗੀ ਹੈ ਉਹ, ਆਈਏ ਜੀ, ਮੈਡਮ ਜੀ ਹੈਲੋ, ਇੱਕ ਬਹੁਤ ਉਹ ਵੀ ਇਸ ਪਾਸੇ ਦੇਖ ਰਹੇ ਨੇ, ਇੱਕ ਹਮਾਰੇ ਸਭਸੇ ਬਬਲੀ ਖਿਲਾੜੀ, ਆ ਜਾਓ ਜੀ, ਇਹ ਹੈ ਇੰਟਰੋਡਿਊਸਿੰਗ ਅਲਨਾਜ਼ ਨਰੂਜ਼ੀ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਪੰਜਾਬੀ ਆਉਂਦੀ ਹੈ ਜੀ? ਆਉਂਦੀ ਹੈ, ਸਮਝ ਆਉਂਦੀ ਹੈ ਕਿ ਬੋਲਣੀ ਵੀ ਆਉਂਦੀ ਹੈ? ਬੋਲਦੀ ਵੀ ਆਉਂਦੀ ਹੈ, ਲੇਕਿਨ ਮੈਂ ਅਭੀ ਹਿੰਦੀ ਮੈਂ ਬਾਤ ਕਰੂੰਗੀ, ਬਹੁਤ ਐਕਸਾਈਟਡ ਹੋਣਾ ਇਸ ਲਈ। ਔਰ ਸਭ ਤੋਂ ਪਹਿਲੇ ਸਾਡੇ ਦਰਸ਼ਕਾਂ ਨੂੰ ਤੁਸੀਂ ਸੋਹਣੀ ਜੀ ਸਤਿ ਸ਼੍ਰੀ ਅਕਾਲ ਬੋਲੋਗੇ। ਸਤਿ ਸ਼੍ਰੀ ਅਕਾਲ ਜੀ। ਅਤੇ ਪੰਜਾਬੀ ਫਿਲਮਾਂ ਦੇ ਵਿੱਚ ਤੁਸੀਂ ਪੈਰ ਰੱਖਿਆ, ਪੰਜਾਬੀ ਸਿੱਖੀ, ਕਿਹੜੇ ਕਿਹੜੇ ਲੋਕ ਨੇ ਜਿਨ੍ਹਾਂ ਨੇ ਤੁਹਾਨੂੰ ਸਿਖਾਈ ਜਾਂ ਤੁਸੀਂ ਆਪ ਹੀ ਸਿੱਖ ਲਈ? ਨਹੀਂ, ਹਾਂਜੀ ਆਫਕੋਰਸ, ਇਹ ਹੈ, ਹੈਲੋ, ਮਾਈ ਡਾਇਰੈਕਟਰ ਵਾਜ਼ ਦਾ ਬਿਗੈਸਟ ਹੈਲਪ ਆਫਕੋਰਸ, ਲੇਕਿਨ ਆਈ ਹੈਡ ਅ ਟੀਚਰ, ਹੀ ਗੇਵ ਮੀ ਅ ਟੀਚਰ ਬੰਬੇ ਮੈਂ ਜੀ। ਕਿਤਨੀ ਮੁਸ਼ਕਿਲ ਹੋਈ, ਕਿਤਨੀ ਮੁਸ਼ਕਿਲ ਹੋਈ ਪੰਜਾਬੀ ਸਿੱਖਣੇ ਮੈਂ ਔਰ ਉਸਕੋ ਐਕਟ ਕਰਨੇ ਮੈਂ? ਬਹੁਤ ਬਹੁਤ ਮੁਸ਼ਕਿਲ ਹੋਏ। ਜਿੰਨੀ ਪਲੇਅਰਾਂ ਨੇ ਹਾਕੀ ਲਈ ਮਿਹਨਤ ਕੀਤੀ ਉਹਨਾਂ ਨੇ ਇੰਨੀ ਪੰਜਾਬੀ ਲਈ ਕੀਤੀ ਹੈ। ਹਾਂਜੀ ਚਲੋ, ਪਰ ਫਿਲਮ ਦੇ ਵਿੱਚ ਤੁਹਾਡੀ ਜਿਹੜੀ ਪੰਜਾਬੀ ਦੇਖਣ ਸੁਣਨ ਨੂੰ ਮਿਲ ਰਹੀ ਹੈ, ਕਾਫੀ ਸਫਲ ਲੱਗ ਰਹੀ ਹੈ, ਬਹੁਤ ਅੱਛੀ ਗੱਲ ਹੈ। ਰਣਜੀਤ ਬਾਵਾ ਨਾਲ ਐਕਟਿੰਗ ਦਾ ਐਕਸਪੀਰੀਅੰਸ ਕਿਹੋ ਜਿਹਾ ਸੀ? ਇਟ ਵਾਸ ਫਨ, ਰਣਜੀਤ ਬਾਵਾ ਕੇ ਸਾਥ ਇਟ ਵਾਸ ਮੋਰ ਫਨ ਦੈਨ ਐਨੀਥਿੰਗ ਐਲਸ, ਕਿਉਂਕਿ ਉਹ ਇੱਕ ਬਹੁਤ, ਹੀ ਇਜ਼ ਅ ਵੈਰੀ ਫਨ ਗਾਈ ਟੂ ਬੀ ਅਰਾਊਂਡ। ਮੈਂ ਜਬ ਵੀ ਹਮ ਕ੍ਰਾਈਮ ਸੀਨਸ ਕਰ ਰਹੇ ਥੇ, ਉਹ ਫਿਰ ਵੀ ਜੋਕਸ ਮਾਰ ਰਹਾ ਥਾ ਬਾਰ ਬਾਰ, ਸੋ ਇਟ ਵਾਸ ਮੋਰ ਫਨ ਦੈਨ ਐਨੀਥਿੰਗ ਐਲਸ, ਹੀ ਇਜ਼ ਅ ਗ੍ਰੇਟ ਗਾਈ। ਪੰਜਾਬੀ ਫਿਲਮਾਂ ਪਹਿਲੇ ਦੇਖਦੇ ਹੋ?
ਜੀ ਰੋਹਿਤ ਸਰ ਫਿਲਮਸ ਕਿਹੜੀ ਕਿਹੜੀ ਫਿਲਮ ਦੇਖੀ ਹੈ ਇਸ ਤੋਂ ਪਹਿਲਾਂ ਤੁਸੀਂ ਪੰਜਾਬੀ ਸਰਦਾਰ ਜੀ ਜੀ ਸਰਦਾਰ ਜੀ ਉਸ ਤੋਂ ਪਹਿਲਾਂ ਮੈਨੇ ਨਹੀਂ ਦੇਖਿਆ ਕਿਉਂਕਿ ਉਸ ਵਕਤ ਮੈਨੂੰ ਸਮਝ ਵੀ ਨਹੀਂ ਆ ਰਹੀ ਥੀ ਨਾ ਕੁਛ ਅਭੀ ਥੋੜ੍ਹੀ ਬਹੁਤ ਆਈ ਕੈਨ ਅੰਡਰਸਟੈਂਡ ਬਟ ਉਸ ਤੋਂ ਪਹਿਲਾਂ ਮੈਨੇ ਕਦੇ ਦੇਖਾ ਨਹੀਂ ਹਿੰਦੀ ਫਿਲਮਸ ਆਈ ਵਾਚ ਅ ਲੋਟ ਪੰਜਾਬੀ ਫਿਲਮਾਂ ਦੇ ਵਿੱਚ ਹੋਰ ਅੱਗੇ ਤੁਹਾਨੂੰ ਕਿਹੜੇ ਪ੍ਰੋਜੈਕਟਸ ਦੇਖਿਆ ਜਾ ਸਕਦਾ ਅਭੀ ਦੇਖਦੇ ਹੈ ਕਿੱਦੋਂ ਕੰਦੇ ਕੇ ਬਾਅਦ ਵਾਟ ਆਫਰਸ ਆਈ ਗੈਟ ਐਂਡ ਵਾਟ ਗੁੱਡ ਆਫਰਸ ਆਈ ਗੈਟ ਦੇਖਦੇ ਹਾਂ ਆਲ ਦਾ ਵੈਰੀ ਬੈਸਟ ਜੀ ਥੈਂਕ ਯੂ ਸੋ ਮਚ ਬਹੁਤ ਵਧੀਆ ਲੱਗਾ ਤੁਹਾਡੇ ਨਾਲ ਗੱਲ ਕਰਕੇ ਇਹ ਸੀ ਜੀ ਸਾਰੀ ਟੀਮ ਮੈਨੂੰ ਤਾਂ ਬਹੁਤ ਮਜ਼ਾ ਆਇਆ ਇਹਨਾਂ ਨਾਲ ਗੱਲ ਕਰਕੇ ਮੈਂ ਹੋਪ ਕਰਦੀ ਹਾਂ ਕਿ ਤੁਹਾਨੂੰ ਵੀ ਮਜ਼ਾ ਆਇਆ ਹੋਵੇਗਾ ਦੇਖਦੇ ਰਹੋ ਦਾ ਫਿਲਮ ਸਤਿ ਸ਼੍ਰੀ ਅਕਾਲ